ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡੀ ਆਪਣੀ ਤਵਲੀਨ ਕੌਰ ਤੇ ਤੁਸੀਂ ਵੇਖ ਰਹੇ ਹੋ ਸਟੇਡਲਾਈਨ ਨਿਊਜ਼ ਆਨਲਾਈਨ ਉੱਤੋਂ 2G ਤੇ ਉੱਤੋਂ ਜੰਮੂ ਐਂਡ ਕਸ਼ਮੀਰ ਸੁਣ ਕੇ ਥੋੜੀ ਹੱਸੀ ਜੀ ਨਹੀਂ ਆ ਰਹੀ ਮੈਨੂੰ ਤਾਂ ਬੜੀ ਹੱਸੀ ਆਉਂਦੀ ਹੈ ਉੱਪਰੋਂ ਇਹ ਹਰ ਚੀਜ਼ ਜਿਹੜੀ ਆ ਆਨਲਾਈਨ ਤੇ ਆਨਲਾਈਨ ਹੀ ਕਰੀ ਜਾ ਰਹੇ ਨੇ ਗੱਡੀ ਦਾ ਲਾਇਸੈਂਸ ਲੈਣਾ ਆਨਲਾਈਨ ਫਾਰਮ ਭਰੋ ਪਿੱਛੇ ਜੇ ਤਾਂ ਮੈਂ ਸੁਣਿਆ ਪੇਪਰ ਵੀ ਆਨਲਾਈਨ ਹੋਣ ਵਾਲੇ ਨੇ ਇੰਨਾ ਸ਼ੁਕਰ ਕਰੋ ਉਹ ਨਹੀਂ ਆਨਲਾਈਨ ਹੋਏ ਨਹੀਂ ਤਾਂ ਅੱਧੇ ਬੱਚੇ ਅੱਧੇ ਕੀ ਸਾਰੇ ਬੱਚੇ ਹੀ ਫੇਲ ਹੋ ਜਾਣੇ ਸੀ ਜਿਸ ਹਿਸਾਬ ਨਾਲ ਸਾਡਾ ਨੈੱਟ ਚੱਲਦਾ ਬੱਚੇ ਨੇ ਇੱਕ ਸਵਾਲ ਲਿਖਣਾ ਸੀ ਤਾਂ ਟਾਈਮ ਹੋ ਜਾਣਾ ਸੀ ਅਪਲੋਡ ਹੁੰਦੇ ਹੁੰਦੇ ਉਹਨੂੰ ਅਤੇ ਆਨਲਾਈਨ ਮੈਂ ਕਹਿੰਦੀ ਇਹਨਾਂ ਨੇ ਫੈਸ਼ਨ ਚਲਾ ਦਿੱਤਾ ਫੈਸ਼ਨ ਸ਼ੋਅ ਚੱਲ ਰਿਹਾ ਕਿ ਆਨਲਾਈਨ ਆਨਲਾਈਨ ਜਾਂ ਮਜ਼ਾਕ ਚੱਲ ਰਿਹਾ ਕਿ ਆਨਲਾਈਨ ਬੋਲੋ ਜਾਂ ਫਿਰ ਕੋਈ ਕਹਿੰਦੇ ਨਾ ਕੋਈ ਮੰਤਰ ਦੇ ਦਿੱਤਾ ਕਿਸੇ ਨੇ ਕਿ ਆਨਲਾਈਨ ਜਪੋ ਆਨਲਾਈਨ ਜਪੋ ਹਰ ਚੀਜ਼ ਜਿਹੜੀ ਹੈ ਆਨਲਾਈਨ ਚੱਲ ਰਹੀ ਹੈ ਡੋਮੀਸਾਈਲ ਆਨਲਾਈਨ ਚਲੋ ਕਹਿ ਦਿੱਤਾ ਤੁਸੀਂ ਕਿ ਡੋਮੀਸਾਈਲ ਆਨਲਾਈਨ ਬਣਾਓ ਮੈਂ ਵੀ ਬੜੀ ਖੁਸ਼ ਹੋਈ ਇੱਕ ਕਾਗਜ਼ ਦੇਣਾ ਸਟੇਟ ਸਬਜੈਕਟ ਦੇਣਾ ਅਤੇ ਮਿੰਟਾਂ 'ਚ ਜਿਹੜਾ ਆਨਲਾਈਨ ਤੁਹਾਡਾ ਡੋਮੀਸਾਈਲ ਬਣ ਜਾਣਾ ਬੜੇ ਖੁਸ਼ ਹੋਏ ਤੁਸੀਂ ਵੀ ਭਰਿਆ ਹੋਣਾ ਮੈਨੂੰ ਪੱਕਾ ਪਤਾ ਤੁਸੀਂ ਵੀ ਕੋਈ ਕੋਸ਼ਿਸ਼ ਤਾਂ ਕੀਤੀ ਉਹਨੇ ਡੋਮੀਸਾਈਲ ਬਣਾਉਣ ਦੀ ਤੁਸੀਂ ਵੀ ਕਿਹਾ ਚਲੋ ਆਨਲਾਈਨ ਹੈ ਤਾਂ ਪਹਿਲੇ ਮੇਰਾ ਬਣਨਾ ਚਾਹੀਦਾ ਅਤੇ ਮੈਂ ਵੀ ਇਸ ਤਰ੍ਹਾਂ ਹੀ ਕੀਤਾ ਇੱਕ ਤਾਂ ਵੈਬਸਾਈਟ ਜਿਹੜੀ ਉਹ ਕਰੈਸ਼ ਹੋ ਗਈ ਅਤੇ ਦੂਜੇ ਜਿਹੜੇ ਮੇਰੇ ਸਾਥੀਆਂ ਨੇ ਭਰਿਆ ਕਿਸੇ ਨੂੰ ਕਹਿੰਦੇ ਆਧਾਰ ਕਾਰਡ ਦੇ ਦਿਓ ਮੈਨੂੰ ਗੱਲ ਸੁਣਾਓ ਜਿੱਥੇ ਡੋਮੀਸਾਈਲ ਦਾ ਫਾਰਮ ਭਰਨਾ ਹੈ ਉੱਥੇ ਆਧਾਰ ਕਾਰਡ ਦਾ ਤਾਂ ਆਪਸ਼ਨ ਨਹੀਂ ਡੈਸਕਟੋਪ 'ਤੇ ਲਾਉਣਾ ਆਧਾਰ ਕਾਰਡ ਹੈ ਜਾਂ ਫਿਰ ਮੈਨੂੰ ਲੱਗਦਾ ਲੈਪਟੋਪ ਦੀ ਸਕਰੀਨ ਦੇ ਉੱਪਰ ਲਾ ਲਓ ਭਾਈ ਆਪਸ਼ਨ ਰੱਖਿਆ ਨਹੀਂ ਤੁਸੀਂ ਮੰਗ ਤੁਸੀਂ ਡੋਮੀਸਾਈਲ ਰਹੇ ਹੋ ਫਿਰ ਬਾਅਦ 'ਚ ਪਟਵਾਰੀਆਂ ਫੋਨ ਆ ਰਹੇ ਤਹਿਸੀਲਦਾਰਾਂ ਦੇ ਕਹਿ ਰਹੇ ਨੇ ਕਿ ਮਰਜ਼ੀ ਸਾਨੂੰ ਨਾ ਇਹ ਲੋਕਾਂ ਨੇ ਫਰਜ਼ੀ ਕਾਗਜ਼ ਬੜੇ ਬਣਾਏ ਹੋਏ ਨੇ ਤੁਹਾਨੂੰ ਜਿਹੜਾ ਤਹਿਸੀਲ 'ਚ ਖੁਦ ਆਉਣਾ ਪਏਗਾ ਅਤੇ ਆ ਕੇ ਜਿਹੜੇ ਵੈਰੀਫਾਈ ਕਰਨੀ ਪਏਗੀ ਚੀਜ਼ਾਂ ਨੇ ਕਿ ਹਾਂ ਤੁਹਾਡੇ ਹੀ ਹੈ ਇਹ ਵੋ ਅਤੇ ਫਿਰ ਤੁਹਾਨੂੰ ਡੋਮੀਸਾਈਲ ਮਿਲ ਜਾਏਗਾ ਅਤੇ ਨਾਲੇ ਨਾਲ ਕਹਿੰਦੇ ਵੀ ਮਹਾਰਾਜ ਜਿਹੜਾ ਇੱਥੇ ਬੰਦਾ ਰੱਖਿਆ ਹੋਇਆ ਅਤੇ ਇਹਨੂੰ ਨਾ ਜਿਹੜਾ ਆਨਲਾਈਨ ਫਾਰਮ ਨਹੀਂ ਭਰਨਾ ਪੈਂਦਾ ਤੁਸੀਂ 2 ਮਿੰਟ ਖੁਦ ਹੀ ਆ ਜਾਓ ਯਾਰ ਸਟੇਟ ਸਬਜੈਕਟ ਬਣਾਉਂਦਿਆਂ ਵੀ ਸਾਨੂੰ ਇੰਨਾ ਹੀ ਟਾਈਮ ਲੱਗਾ ਸੀ ਇੰਨੇ ਹੀ ਚੱਕਰ ਲੱਗੇ ਸੀ ਲੋਕਾਂ ਦੀਆਂ ਚੱਪਲਾਂ ਕੱਸ ਗਈਆਂ ਸੀ ਤਹਿਸੀਲਾਂ ਦੇ ਚੱਕਰ ਮਾਰਦੇ ਮਾਰਦੇ ਫਿਰ ਜਾ ਕੇ ਲੋਕਾਂ ਦੀ ਸਟੇਟ ਸਬਜੈਕਟ ਬਣੀ ਅਤੇ ਪੈਸੇ ਵੀ ਲੋਕਾਂ ਨੇ ਪੱਕਾ ਫੂਕੇ ਹੋਣੇ ਅਤੇ ਡੋਮੀਸਾਈਲ 'ਚ ਵੀ ਉਹੀਓ ਚੀਜ਼ ਚੱਲ ਰਹੀ ਹੈ ਨਹੀਂ ਚੱਲ ਰਹੀ ਉਹੀਓ ਚੱਲ ਰਹੀ ਹੈ ਫਿਰ ਕਿਉਂ ਇਹ ਜਿਹੜਾ ਨਖਰਾ ਹੈ ਇਹ ਆਨਲਾਈਨ ਵਾਲੇ ਨਖਰੇ ਕਿਉਂ ਨਾ ਮੈਨੂੰ ਇਹ ਸਮਝ ਨਹੀਂ ਆ ਰਹੀ ਅਤੇ ਹੁਣ ਮੈਨੂੰ ਇੰਨੀ ਜ਼ਿਆਦਾ ਮਤਲਬ ਮੈਨੂੰ ਤਾਂ ਇੰਨੀ ਹੱਸੀ ਆਈ ਇਹ ਦੇਖ ਕੇ ਹੁਣ ਤੁਹਾਡੀ ਜ਼ਮੀਨ ਦੀ ਜਿਹੜੀ ਰਜਿਸਟਰੀ ਹੈ ਉਹ ਵੀ ਆਨਲਾਈਨ ਹੋਣ ਜਾ ਰਹੀ ਹੈ ਓਹੋ ਮੈਂ ਕਹਿੰਦੀ ਹਾਂ ਜਦੋਂ ਪਹਿਲੇ ਜ਼ਮੀਨ ਦੀ ਰਜਿਸਟਰੀ ਕਰਵਾਉਣੀ ਪੈਂਦੀ ਸੀ ਨਾ ਅਤੇ ਵਿਚਾਰੇ ਜਿਹੜੇ ਬੰਦੇ ਹੁੰਦੇ ਸੀ ਨਾ ਜਿਨ੍ਹਾਂ ਨੇ ਕਰਵਾਉਣੀ ਹੁੰਦੀ ਕਦੇ ਕੋਰਟ ਦੇ ਚੱਕਰ ਮਾਰ ਮਾਰ ਕੇ 5-5, 6-6 ਮਹੀਨੇ ਅਤੇ ਵੇਟ ਵੀ ਲੋਕਾਂ ਦਾ ਘੱਟ ਜਾਂਦਾ ਸੀ ਅਤੇ ਹੁਣ ਤੁਸੀਂ ਕਹਿੰਦੇ ਵੀ ਉਹ ਕਿ ਰਜਿਸਟਰੀ ਆਨਲਾਈਨ ਹੋਣੀ ਇੱਥੇ ਡੋਮੀਸਾਈਲ ਨਹੀਂ ਬਣ ਰਹੇ ਜਿੱਥੇ ਇੱਕ ਕਾਗਜ਼ ਦੇਣਾ ਸੀ ਇੱਥੇ ਤਾਂ ਬੜਾ ਕੁਛ ਦੇਣਾ ਹੈ ਫਰਦ ਜਮ੍ਹਾਂ ਕਰਨੇ ਹੋਰ ਬੜੀਆਂ ਚੀਜ਼ਾਂ ਜਮ੍ਹਾਂ ਕਰਨੀਆਂ ਨਾ ਸੋਚੋ ਤੁਹਾਡਾ ਫਰਦ ਨਹੀਂ ਜਮ੍ਹਾਂ ਹੋਏ ਫਿਰ ਤੁਸੀਂ ਕੀ ਕਰਨਾ ਫਿਰ ਵਾਪਸ ਲਾਓ ਪਟਵਾਰੀ ਦੇ ਚੱਕਰ ਫਿਰ ਪਟਵਾਰੀਆਂ ਨੂੰ ਪੈਸੇ ਦਿਓ ਫਿਰ ਵਾਪਸ ਰਜਿਸਟਰ ਕਰਵਾਓ ਰਜਿਸਟ੍ਰੇਸ਼ਨ ਕਰਵਾਓ ਹੈ ਕੋਈ ਫਾਇਦਾ ਇਹ ਜਿਹੜਾ ਆਨਲਾਈਨ ਦਾ ਜਿਹੜਾ ਨਖਰਾ ਨੁਖਰਾ ਹੈ ਜਿਹੜੇ ਇਹ ਕੱਟ ਮਾਰੋ ਨਾ ਲੋਕਾਂ ਨੂੰ ਪਾਗਲ ਬਣਾਓ ਜੀਣ ਦਿਓ ਸਾਨੂੰ ਇੱਕ ਤਾਂ ਤੁਸੀਂ 2G ਸਾਡਾ ਲੈ ਕੇ ਸਾਡੇ ਨਾਲ ਮੌਜੂ ਕੀਤਾ ਹੋਇਆ ਹੈ ਉੱਪਰੋਂ ਇਹ ਆਨਲਾਈਨ ਵਾਲੇ ਮੌਜੂ ਜਿਹੜੇ ਕਮੈਂਟ ਦੇ ਜਿਹੜੇ ਸਾਡੀ ਮਜ਼ਾਕ ਹੈ ਸਾਡੇ ਨਾਲ ਮਜ਼ਾਕ ਨਾ ਲਿਆ ਕਰੋ ਕਿਉਂਕਿ ਹੁਣ ਸਾਡੇ ਕੋਲੋਂ ਨਹੀਂ ਸਹਿਣ ਹੁੰਦਾ